ਨਾਨੀ ਵੀ ਨਾ ਖੰਘ ਦੂਰ ਕਰਨ ਵਾਲਾ ਮੰਤਰ ਰੱਟੀ ਬੈਠੇ ਆ। ਜਦੋਂ ਵੀ ਸਾਡੇ ਕੋਲ ਆਉਂਦੇ ਹੁੰਦੇ ਆ, ਜੇ ਇਹਨਾਂ ਨੂੰ ਖੰਘ ਲੱਗੀ ਹੋਵੇ ਨਾ ਤੇ ਕਹਿ ਦਿੰਦੇ ਆ ਮੈਨੂੰ ਤਾਂ ਆਹੀ ਚੀਜ਼ ਬਣਾ ਕੇ ਦੇ। ਤੇ ਅੱਜ ਦੋਸਤੋ ਮੈਂ ਤੁਹਾਨੂੰ ਵੀ ਦੱਸਦੀ ਆ ਵੀ ਕਿਹੜੀ ਚੀਜ਼ ਨਾਨੀ ਦੀ ਖੰਘ ਜਿਹੜੀ ਕਿ ਬਿਲਕੁਲ ਠੀਕ ਕਰ ਦਿੰਦੀ ਆ ਤੇ ਤੁਸੀਂ ਉਸ ਚੀਜ਼ ਨੂੰ ਹਫਤੇ ਵਾਸਤੇ ਸਟੋਰ ਵੀ ਕਰਕੇ ਰੱਖ ਸਕਦੇ ਹੋ। ਅੱਛਾ ਹਾਂਜੀ ਹਾਂਜੀ ਸੰਧੂ ਸਾਹਿਬ, ਇਹ ਤਾਂ ਬਣ ਵੀ 2 ਮਿੰਟਾਂ 'ਚ ਹੀ ਜਾਣੀ ਆ। ਲੈ ਵੀ ਫਿਰ ਤਾਂ ਆਪਣੇ ਸਾਰੇ ਦੋਸਤਾਂ ਨੂੰ ਦੱਸ ਦੇ। ਤਾਂ ਪਾਣੀ ਲਿਆ ਕੱਲਾ, ਤੂੰ ਕੁਝ ਲਿਆ ਹੀ ਨਹੀਂ ਹੋਰ? ਨਾ ਜੀ, ਹਜੇ ਤਾਂ ਮੈਂ ਪਾਣੀ ਲਿਆ, 1 ਕੌਲੀ ਮੈਂ ਪਾਣੀ ਦੀ ਲੈ ਲਈ ਆ, ਛੋਟੀ ਕੌਲੀ ਸੀਗੀ। ਠੀਕ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਗੁੜ, ਜਿਹੜਾ ਗੁੜ ਵੀ ਹੈਗਾ ਆਪਣੇ ਘਰ ਦਾ ਹੀ ਗੁੜ ਸੀਗਾ। ਠੀਕ ਹਾਂਜੀ, ਤੇ 1 ਕੌਲੀ ਤੋਂ ਮਤਲਬ ਕਿ 1 ਪੇਸੀ ਜੀ ਤੁਸੀਂ ਗੁੜ ਦੀ ਪਾ ਲੈਣੀ ਹੈਗੀ ਆ ਪਾਣੀ 'ਚ। ਹਾਂਜੀ, ਪਾਣੀ 'ਚ ਪਾ ਲੈਣੀ ਤੇ ਖੰਘ ਜਾਵਾਂ ਚੱਕ ਦੂਗਾ? ਹਾਂਜੀ, ਅਜੇ ਤਾਂ ਬਹੁਤ ਕੁਝ ਪੈਣਾ ਇਹਦੇ ਵਿੱਚ। ਠੀਕ ਤੇ ਗੁੜ ਤੁਸੀਂ ਜਿਹੜਾ ਕਿ ਘੱਟ ਵੱਧ ਲੈ ਸਕਦੇ ਹੋ। ਤੇ ਆਪਾਂ ਜੇ ਹਿਸਾਬ ਨਾਲ ਪਿਛਲੇ ਸਾਲ ਮੈਨੂੰ ਲੱਗਦਾ ਤੂੰ ਬਣਾ ਕੇ ਦਿੱਤੀ ਸੀ। ਹਾਂਜੀ, ਪਿਛਲੇ ਸਾਲ ਵੀ ਬਣਾ ਕੇ ਦਿੱਤੀ ਸੀਗੀ, ਕਿਉਂਕਿ ਬਜ਼ੁਰਗਾਂ ਨੂੰ ਜਿਹੜਾ ਕਿ ਹੁਣ ਜਿਵੇਂ ਸਰਦੀ ਹੁਣ ਆਉਣ ਵਾਲੀ ਹੈ, ਆਉਂਦੀ ਸਰਦੀ ਤੇ ਕਹਿੰਦੇ ਹੁੰਦੇ ਜਾਂਦੀ ਜਾਂਦੀ ਗਰਮੀ, ਇਹ ਹਨਾ ਕਿ ਖਰਾਬ ਕਰ ਜਾਂਦੀ ਹੈ ਬੰਦੇ ਨੂੰ, ਜਿਹੜਾ ਕਿ ਰੇਸ਼ਾ ਰੂਸ਼ਾ ਜ਼ਿਆਦਾ ਬਣ ਜਾਂਦਾ। ਤੇ ਫਿਰ ਹੁਣ ਤਾਂ ਕਰਕੇ ਆਪਾਂ ਇਹ ਨਾਨੀ ਵਾਸਤੇ ਬਣਾ ਕੇ ਰੱਖਦੇ ਹਾਂ ਜਿਹੜੇ। ਹਾਂਜੀ, ਜਿਹੜਾ ਗੁੜ ਆ ਆਪਣਾ ਪੂਰਾ ਖੁਰ ਗਿਆ ਜੀ ਪਾਣੀ ਦੇ ਵਿੱਚ ਤੇ ਰਿੱਝਣਾ ਜਿਹੜਾ ਕਿ ਸ਼ੁਰੂ ਹੋ ਗਿਆ। ਠੀਕ ਆ। ਹਾਂਜੀ, ਤੇ ਹੁਣ ਇਹਦੇ ਵਿੱਚ ਆਪਾਂ ਕਿਹੜੀਆਂ ਚੀਜ਼ਾਂ ਪਾਉਣੀਆਂ ਉਹ ਤੁਹਾਨੂੰ ਦੱਸਦੇ ਹਾਂ। ਪਹਿਲਾਂ ਆਪਾਂ ਲਿਆ ਜੀ ਇਹਦੇ ਵਿੱਚ 1 ਚਮਚ ਦੇ ਕਰੀਬ ਅਜਵਾਇਨ ਲਈ ਆ ਤੇ ਥੋੜਾ ਜਿਹਾ ਜਿਹੜਾ ਕਿ ਕਾਲਾ ਨਮਕ ਲਿਆ। ਠੀਕ ਹੈ ਜੀ, ਇਹ ਦੋਨੇ ਚੀਜ਼ਾਂ ਆਪਾਂ ਇਹਦੇ ਵਿੱਚ ਪਾ ਦਿੰਦੇ ਆ। ਜਿੰਨੀਆਂ ਵੀ ਚੀਜ਼ਾਂ ਆਪਾਂ ਦੱਸਾਂਗੇ ਤੁਸੀਂ ਕੋਈ ਵੀ ਸਕਿਪ ਨਹੀਂ ਕਰਨੀ, ਜ਼ਰੂਰ ਪਾਉਣੀਆਂ। ਤੇ ਨਾਲ ਹੀ ਆਪਾਂ ਲਿਆ ਜੀ ਇਹਦੇ ਵਿੱਚ ਕਾਲੀ ਮਿਰਚ ਪਾਊਡਰ, ਤੇ ਨਾਲੇ ਥੋੜਾ ਜਿਹਾ ਆਪਾਂ ਲਿਆ ਜੀ 1 ਚਮਚ ਦੇ ਕਰੀਬ ਅਦਰਕ ਪਾਊਡਰ। ਠੀਕ ਹੈ ਜੀ, ਡਰਾਈ ਅਦਰਕ ਹੁੰਦਾ ਜਿਹੜਾ। ਇਹ ਹੋ ਗਈਆਂ 4 ਚੀਜ਼ਾਂ ਤੇ ਇਹਨਾਂ ਨੂੰ ਆਪਾਂ ਇੱਕ ਵਾਰੀ ਜਿਹੜਾ ਕਿ ਥੋੜਾ ਜਿਹਾ ਰਿੰਨ ਲੈਣੇ ਆ। ਇਸ ਤਰ੍ਹਾਂ ਤੁਸੀਂ ਸਿਮ ਗੈਸ ਦੇ ਉੱਪਰ ਇਹਨਾਂ ਨੂੰ ਰਿੰਨਣ ਦੇਣਾ ਹੈਗਾ। ਠੀਕ ਆ। ਲਓ ਨਾਨੀ, ਤੁਹਾਡੀ ਚੀਜ਼ ਜਿਹੜੀ ਕਿ ਬਣ ਕੇ ਹੁੰਦੀ ਹੈ ਤਿਆਰ। ਤੇ ਨਾਨੀ ਠੀਕ ਤਾਂ ਹੋ ਜਾਂਦੇ ਹੋ ਨਾ? ਤੁਸੀਂ ਦੱਸ ਦਿਓ, ਆਪਣੇ ਦੋਸਤਾਂ ਨੂੰ ਵੀ ਦੱਸ ਦਿਓ। ਹਾਂ, ਕਿਉਂਕਿ ਕਈ ਦਿਨ ਲੰਘ ਜਾਂਦੇ ਆ ਤੇ ਵਧੀਆ ਨਾਨੀ ਜਦੋਂ ਰਾਤ ਨੂੰ ਵੀ ਖੰਘ ਖੁੰਘ ਆਉਂਦੀ ਹੈ ਤੇ ਮਾੜਾ ਜਿਹਾ ਜਿਹੜਾ ਕਿ ਖਾ ਲੈਂਦੇ ਆ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ, ਇੱਧਰ ਆਪਾਂ ਲਈਆਂ ਹੋਈਆਂ ਜੀ ਨਿੱਕੀ ਇਲਾਇਚੀ ਲਈ ਆ, ਹਰੀ ਇਲਾਇਚੀ, 1 ਆਪਾਂ ਵੱਡੀ ਇਲਾਇਚੀ ਲਈ ਆ, 1 ਦਾਲਚੀਨੀ ਦਾ ਟੁਕੜਾ ਲਿਆ, 2-3 ਲੌਂਗ ਲਏ ਆ ਤੇ ਸੌਂਫ ਲਈ ਆ। ਠੀਕ ਹੈ ਜੀ, ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਜਿਹੜਾ ਕਿ ਪੀਸ ਲਿਆ ਸੀ, ਪੀਸ ਕੇ ਇਸ ਤਰ੍ਹਾਂ ਦਾ ਜਿਹੜਾ ਕਿ ਪਾਊਡਰ ਬਣਾ ਲਿਆ ਸੀਗਾ। ਠੀਕ ਆ। ਹਾਂਜੀ, ਤੇ ਇਹ ਆਪਾਂ ਇਹਦੇ ਵਿੱਚ ਪਾ ਦਿੰਨੇ ਆ। ਤੇ ਸਾਰੀਆਂ ਚੀਜ਼ਾਂ ਆਪਾਂ ਜ਼ਰੂਰ ਪਾਉਣੀਆਂ ਹੈਗੀਆਂ ਜੀ। ਤੇ ਇਹਨੂੰ ਆਪਾਂ ਥੋੜਾ ਕੁ ਟਾਈਮ ਹੋਰ ਜਿਹੜਾ ਕਿ ਰਿੰਨ ਲਾਂਗੇ, ਜਿੰਨਾ ਚਿਰ ਇਹ ਜਿਹੜਾ ਕਿ ਥੋੜਾ ਜਿਹਾ ਸੰਘਣਾ ਨਹੀਂ ਹੋ ਜਾਂਦਾ, ਕਿਉਂਕਿ ਜਿੰਨਾ ਇਹ ਜ਼ਿਆਦਾ ਵਧੀਆ ਪੱਕ ਜੂਗਾ ਉਨਾ ਹੀ ਇਹ ਲੰਬੇ ਸਮੇਂ ਤੱਕ ਜਾਨੀ ਕਿ ਆਪਾਂ ਇਹਨੂੰ ਵਧੀਆ ਰੱਖ ਸਕਦੇ ਹਾਂ। ਤੇ ਲੈਣਾ ਕਿਵੇਂ ਆ ਆਪਾਂ ਉਹ ਵੀ ਤੁਹਾਨੂੰ ਦੱਸਾਂਗੇ, ਬਸ ਥੋੜਾ ਜਿਹਾ ਹੋਰ ਗਾੜਾ ਹੋ ਜਾਵੇ। ਤੇ ਤੁਸੀਂ ਇੱਕ ਵਾਰੀ ਟਰਾਈ ਕਰਕੇ ਜ਼ਰੂਰ ਦੇਖਿਓ, ਤੁਹਾਨੂੰ ਬਹੁਤ ਹੀ ਜ਼ਿਆਦਾ ਵਧੀਆ ਫਰਕ ਜਾਨੀ ਕਿ ਲੱਗੂਗਾ। ਇਹ ਕਿੰਨੇ ਕੁ ਦਿਨ ਖਾਣਾ ਪੈਂਦਾ? 2-4 ਦਿਨ ਹੀ ਖਾਣਾ ਪੈਂਦਾ? ਹਾਂ, ਬਸ ਸਵੇਰੇ ਸ਼ਾਮ ਦੁਪਹਿਰੇ ਜਦੋਂ ਵੀ ਨਾਨੀ ਨੂੰ ਲੱਗਦਾ ਹੁੰਦਾ ਵੀ ਜਿਵੇਂ ਆਪਾਂ 3 ਟਾਈਮ ਦਵਾਈ ਖਾਂਦੇ ਆ, ਕੋਈ ਵੀ ਉਸੇ ਤਰ੍ਹਾਂ ਹੀ ਆਪਾਂ 3 ਵਾਰੀ ਇਹ ਥੋੜਾ ਥੋੜਾ ਜਿਹੜਾ ਕਿ ਲੈ ਲੈਣਾ। ਠੀਕ ਆ। ਲਓ ਜੀ, ਲਗਭਗ ਇਹ ਬਣ ਕੇ ਹੋ ਗਿਆ ਤਿਆਰ। ਤੇ ਜੇ ਤੁਸੀਂ ਸ਼ਹਿਦ ਪਾ ਕੇ ਇਹਨੂੰ ਜਾਨੀ ਕਿ ਖਾਣਾ ਤਾਂ ਸ਼ਹਿਦ ਪਾ ਕੇ ਵੀ ਖਾ ਸਕਦੇ ਆ, ਪਰ ਅੱਜ ਕੱਲ੍ਹ ਜਿਹੜਾ ਸ਼ਹਿਦ ਆ ਹਨਾ ਬਹੁਤ ਘੱਟ ਵਧੀਆ ਮਿਲਦੇ ਆ। ਹਾਂਜੀ, ਹੁਣ ਇਹ ਤਾਂ ਹੁਣ ਆਪਣਾ ਬਣ ਕੇ ਹੋ ਗਿਆ ਜੀ ਤਿਆਰ। ਤੇ ਇਹ ਇੱਕ ਵਾਰੀ ਥੋੜਾ ਤੁਹਾਨੂੰ ਪਤਲਾ ਲੱਗ ਰਿਹਾ, ਪਰ ਜਦੋਂ ਠਰ ਜੂਗਾ ਇਹ ਵਧੀਆ ਥੋੜਾ ਜਿਹਾ ਗਾੜਾ ਜਿਹਾ ਪੇਸਟ ਬਣ ਜੂਗਾ। ਠੀਕ ਆ। ਲਓ ਦੋਸਤੋ, ਖੰਘ ਵਾਸਤੇ ਤੁਸੀਂ ਬਣਾ ਕੇ ਪੀ ਸਕਦੇ ਹੋ। ਲਓ ਜੀ, ਜਦੋਂ ਠੰਡਾ ਹੋ ਜਾਊਗਾ ਕੋਸਾ ਜਿਹਾ, ਉਦੋਂ ਤੁਸੀਂ ਇਹ ਜਿਹੜਾ ਕਿ ਥੋੜਾ ਜਿਹਾ ਲੈਣਾ ਹੈਗਾ, ਜਿਵੇਂ ਇੰਨਾ। ਠੀਕ ਆ। ਤੇ ਬਹੁਤ ਹੀ ਵਧੀਆ ਜਾਨੀ ਕਿ ਇਹ ਬਣ ਕੇ ਤਿਆਰ ਹੋ ਗਿਆ ਜੀ ਆਪਣਾ। ਤੇ ਇੱਕ ਵਾਰੀ ਜ਼ਰੂਰ ਟਰਾਈ ਕਰਿਓ, ਜਿਨ੍ਹਾਂ ਦੇ ਹੁਣ ਬਹੁਤ ਜ਼ਿਆਦਾ ਬਲਗਮ ਬਣ ਚੁੱਕੀ ਹੈ, ਜਿਵੇਂ ਮਿੱਟੀ ਧੂੜ ਦੇ ਨਾਲ ਆਪਣੇ ਰੇਸ਼ਾ ਹਨਾ ਬਹੁਤ ਜ਼ਿਆਦਾ ਬਣ ਜਾਂਦਾ। ਸੋ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਿਓ ਜੀ, ਬਹੁਤ ਵਧੀਆ ਰਿਜ਼ਲਟ ਮਿਲਦਾ। ਸਾਰੀਆਂ ਦੇਸੀ ਜੀਆਂ ਚੀਜ਼ਾਂ ਪਾਈਆਂ। ਵੀਡੀਓ ਵਧੀਆ ਲੱਗੀ ਸ਼ੇਅਰ ਜ਼ਰੂਰ ਕਰ ਦਿਓ। ਥੈਂਕ ਯੂ ਜੀ।